ਦਸ਼ਮੇਸ਼ ਪਿਤਾ ਦੀ ਪਹਿਲੀ ਜੰਗ। ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਜੰਗਾਂ ਦੀ ਲੜੀਵਾਰ ਇਤਿਹਾਸਿਕ ਜਾਣਕਾਰੀ ਵਿੱਚ ਅੱਜ ਅਸੀਂ ਦਸ਼ਮੇਸ਼ ਪਿਤਾ ਵੱਲੋਂ ਲੜੀ ਗਈ ਪਹਿਲੀ ਜੰਗ ਦਾ ਵਟਪੁੱਲਾ ਇਤਿਹਾਸ ਸਾਂਝਾ ਕਰ ਰਹੇ ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੀ ਪਹਿਲੀ ਜੰਗ ਪਹਾੜੀ ਰਾਜਿਆਂ ਨਾਲ 18 ਸਤੰਬਰ 1688 ਨੂੰ ਪਾਉਂਟਾ ਸਾਹਿਬ ਦੇ ਨੇੜੇ ਲੜੀ ਤੇ ਜਿੱਤੀ, ਜਿਸ ਨੂੰ ਸਿੱਖ ਇਤਿਹਾਸ ਵਿੱਚ ਪੰਗਾਣੀ ਦੀ ਜੰਗ ਵਜੋਂ ਚੇਤੇ ਕੀਤਾ ਜਾਂਦਾ ਹੈ। ਗੁਰੂ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਪਿੱਛੋਂ ਸਿੱਖਾਂ ਵਿੱਚ ਚੜ੍ਹਦੀ ਕਲਾ ਭਰਨ ਲਈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਣਜੀਤ ਨਗਾਰਾ ਸਜਾਇਆ, ਸਿੱਖਾਂ ਨੂੰ ਸ਼ਸਤਰਧਾਰੀ ਬਣਾਇਆ। ਸੰਗਤਾਂ ਆਨੰਦਪੁਰ ਸਾਹਿਬ ਪਹੁੰਚ ਕੇ ਜਵਾਨੀਆਂ ਤੇ ਸ਼ਸਤਰ ਭੇਟ ਕਰਨ ਲੱਗੀਆਂ। ਅਸਾਮ ਦੇ ਰਾਜਾ ਰਤਨ ਰਾਏ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪ੍ਰਸਾਦੀ ਹਾਥੀ, 5 ਕਲਾ ਸ਼ਸਤਰ ਅਤੇ ਅਨੇਕਾਂ ਹੋਰ ਕੀਮਤੀ ਚੀਜ਼ਾਂ ਭੇਟ ਕੀਤੀਆਂ, ਜਿਨ੍ਹਾਂ ਉੱਤੇ ਪਹਾੜੀ ਰਾਜਿਆਂ ਦੀ ਨਜ਼ਰ ਸੀ। ਉਹਨਾਂ ਨੇ ਪਹਿਲਾਂ ਰਣਜੀਤ ਨਗਾਰਾ ਵਜਾਉਣ ਤੇ ਇਤਰਾਜ਼ ਕੀਤਾ, ਪਰ ਗੁਰੂ ਸਾਹਿਬ ਨੇ ਸਾਫ਼ ਕਿਹਾ, ਨਗਾਰਾ ਗੂੰਜਦਾ ਰਹੇਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਜਾ ਮੇਦਨੀ ਪ੍ਰਕਾਸ਼ ਦੀ ਬੇਨਤੀ ਤੇ ਰਿਆਸਤ ਨਾਹਨ ਵਿਖੇ ਗਏ ਤੇ ਜਮਨਾ ਕਿਨਾਰੇ ਪਾਉਂਟਾ ਸਾਹਿਬ ਨਗਰ ਵਸਾਇਆ। ਪਹਾੜੀ ਰਾਜਿਆਂ ਨੇ ਈਰਖਾ ਵਸ ਗੁਰੂ ਜੀ ਉੱਤੇ ਹਮਲਾ ਕਰਨ ਦਾ ਮਨਸੂਬਾ ਬਣਾ ਕੇ ਔਰੰਗਜ਼ੇਬ ਨੂੰ ਵੀ ਇਹ ਲਿਖ ਭੇਜਿਆ, ਉਹ ਆਪ ਸੱਚਾ ਪਾਤਸ਼ਾਹ ਕਹਾਵੇ, ਉਹ ਤੁਮਕੋ ਝੂਠਾ ਸ਼ਾਹ ਬਣਾਵੇ। ਜਦੋਂ ਪਹਾੜੀ ਰਾਜਿਆਂ ਨੇ ਹਮਲਾ ਕੀਤਾ ਤਾਂ ਕਾਲੇ ਖਾਨ ਨੂੰ ਛੱਡ ਪੀਰ ਬੁੱਧੂ ਸ਼ਾਹ ਦੇ ਸਾਰੇ ਪਠਾਨ ਪਹਾੜੀ ਰਾਜਿਆਂ ਨਾਲ ਜਾ ਰਲੇ। ਉਦਾਸੀ ਵੀ ਡਰ ਕੇ ਨੱਸ ਗਏ, ਪਰ ਮਹੰਤ ਕਿਰਪਾਲ ਚੰਦ ਗੁਰੂ ਜੀ ਦੇ ਨਾਲ ਹੀ ਰਿਹਾ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਚਿੱਤਰ ਨਾਟਕ ਵਿੱਚ ਪੰਗਾਣੀ ਦੀ ਜੰਗ ਦਾ ਵਰਣਨ ਕਰਦਿਆਂ ਲਿਖਿਆ ਕਿ ਵੱਡੀ ਹੈਰਾਨੀ ਹੋਈ ਜਦ ਫਤਿਹ ਸ਼ਾਹ ਨੂੰ ਵੀ ਪਹਾੜੀਆਂ ਨਾਲ ਲੜਦੇ ਦੇਖਿਆ। ਫਤਿਹ ਸ਼ਾਹ ਕੋਪਾ ਤਬ ਰਾਜਾ, ਲੋਹ ਪਰਾ ਹਮ ਸੋ ਬਿਨ ਕਾਜਾ। ਪੰਗਾਣੀ ਦੀ ਜੰਗ ਵਿੱਚ ਬੀਬੀ ਵੀਰੂ ਜੀ ਦੇ 5 ਪੁੱਤਰਾਂ ਸੰਗੋ ਸ਼ਾਹ, ਜੀਤਮਾਲ, ਗੁਲਾਬ ਚੰਦ, ਗੰਗਾ ਰਾਮ, ਮੋਹਰੀ ਜੀ, ਪੰਡਿਤ ਦਯਾ ਰਾਮ, ਮਹੰਤ ਕਿਰਪਾਲ ਚੰਦ, ਹਲਵਾਈ ਲਾਲ ਚੰਦ, ਭਾਈ ਲਾਲ ਚੰਦ, ਮਾਮਾ ਕਿਰਪਾਲ ਚੰਦ, ਭਾਈ ਸਾਹਿਬ ਚੰਦ ਅਤੇ ਪੀਰ ਬੁੱਧੂ ਸ਼ਾਹ ਨੇ ਗੁਰੂ ਜੀ ਵੱਲੋਂ ਲੜਦਿਆਂ ਬਹਾਦਰੀ ਦੇ ਜੋਹਰ ਵਿਖਾਏ ਸਨ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪ ਫੌਜ ਦੀ ਕਮਾਨ ਸੰਭਾਲੀ। ਗੁਰੂ ਜੀ ਲਿਖਦੇ ਨੇ ਕਿ ਮਹੰਤ ਕਿਰਪਾਲ ਚੰਦ ਨੇ ਵਿਸ਼ਵਾਸਘਾਤੀ ਹਯਾਤ ਖਾਨ ਨੂੰ ਦੇਖਦੇ ਸਾਰ ਉਸ ਉੱਤੇ ਹਮਲਾ ਬੋਲਿਆ ਤੇ ਕੁੱਟਕੇ ਨਾਲ ਉਸ ਦਾ ਸਿਰ ਇੰਜ ਫੇਰ ਦਿੱਤਾ ਜਿਵੇਂ ਕ੍ਰਿਸ਼ਨ ਮੱਖਣ ਦੀ ਭਰੀ ਮਟਕੀ ਫੋੜਦਾ ਸੀ। ਸੰਗੋ ਸ਼ਾਹ ਤੇ ਵਿਸ਼ਵਾਸਘਾਤੀ ਨਜਾਬਤ ਖਾਨ ਦੀ ਦੁਵੱਲੀ ਲੜਾਈ ਹੋਈ। ਨਜਾਬਤ ਖਾਨ ਨੇ ਐਸਾ ਮਾਰੂ ਵਾਰ ਭਾਈ ਸੰਗੋ ਜੀ ਦੇ ਉੱਤੇ ਕੀਤਾ ਕਿ ਸੰਗੋ ਸ਼ਾਹ ਹੇਠਾਂ ਡਿੱਗ ਪਏ, ਪਰ ਉਹਨਾਂ ਸ਼ਹੀਦ ਹੁੰਦੇ ਹੁੰਦੇ ਵੀ ਅਜਿਹਾ ਵਾਰ ਕੀਤਾ ਕਿ ਨਜਾਬਤ ਖਾਂ ਵੀ ਉੱਥੇ ਹੀ ਢੇਰ ਹੋ ਗਿਆ। ਹਰੀਚੰਦ ਆਪਣੇ ਆਪ ਨੂੰ ਬੜਾ ਨਿਸ਼ਾਨੇਬਾਜ਼ ਗਿਣਦਾ ਸੀ। ਉਸ ਵੱਲੋਂ ਛੱਡੇ ਤੀਰ ਤਬਾਹੀ ਮਚਾ ਰਹੇ ਸਨ। ਮੌਤ ਚਾਰੇ ਪਾਸੇ ਭਾਜੀ ਪਈ ਵੰਡਦੀ ਸੀ। ਸਿਰ ਧਰਤੀ ਉੱਤੇ ਰੁਲਦੇ ਪਏ ਸਨ। ਖੂਨ ਦੀ ਨਦੀ ਜ਼ਮੀਨ ਤੇ ਪਈ ਵਹਿੰਦੀ ਸੀ। ਚੀਖ ਚਿਹਾੜੇ ਨਾਲ ਅਸਮਾਨ ਫਟ ਰਿਹਾ ਸੀ ਤੇ ਆਕਾਸ਼ ਵਿੱਚ ਗਿਰਜਾਂ ਮੰਡਰਾ ਰਹੀਆਂ ਸਨ। ਆਪਣੇ ਆਪ ਨੂੰ ਵੱਡਾ ਨਿਸ਼ਾਨੇਬਾਜ਼ ਸਮਝਣ ਵਾਲੇ ਹਰੀਚੰਦ ਨੇ ਇੱਕ ਤੀਰ ਗੁਰੂ ਜੀ ਦਾ ਨਿਸ਼ਾਨਾ ਬੰਨ ਕੇ ਮਾਰਿਆ ਜੋ ਗੁਰੂ ਸਾਹਿਬ ਦੇ ਘੋੜੇ ਦੀ ਕਾਠੀ ਨੂੰ ਵੱਜਾ। ਗੁਰੂ ਜੀ ਅਜੇ ਸੰਭਲੇ ਹੀ ਸਨ ਕਿ ਹਰੀਚੰਦ ਨੇ ਦੂਜਾ ਤੀਰ ਮਾਰਿਆ ਜੋ ਗੁਰੂ ਜੀ ਦੇ ਕੰਨ ਦੇ ਲਾਗੋ ਨਿਕਲ ਗਿਆ। ਹਰੀਚੰਦ ਨੇ ਉਸੇ ਫੁਰਤੀ ਨਾਲ ਤੀਜਾ ਤੀਰ ਮਾਰਿਆ ਜਿਸ ਦੀ ਚੁੰਝ ਗੁਰੂ ਜੀ ਦੇ ਕਮਰ ਕੱਸੇ ਚੋਂ ਲੰਘ ਕੇ ਪੇਟ ਨੂੰ ਜਾ ਲੱਗੀ, ਪਰ ਕੋਈ ਜ਼ਖਮ ਨਾ ਹੋਇਆ। ਦਸ਼ਮੇਸ਼ ਜੀ ਲਿਖਦੇ ਨੇ, ਜਬੈ ਪਾਣ ਲਾ ਕਿਓ ਤਬੈ ਰੋਸ ਜਾਗਿਓ, ਕਰਨ ਲੈ ਕਮਾਣੰ ਹਨੰ ਬਾਣ ਤਾਣੰ। ਗੁਰੂ ਜੀ ਨੇ ਨਿਸ਼ਾਨਾ ਲਾ ਕੇ ਐਸਾ ਤੀਰ ਚਲਾਇਆ ਕਿ ਹਰੀਚੰਦ ਉੱਥੇ ਹੀ ਚਿੱਤ ਹੋ ਗਿਆ। ਉਸ ਦੀਆਂ ਫੌਜਾਂ ਭੱਜ ਗਈਆਂ ਤੇ ਗੁਰੂ ਸਾਹਿਬ ਦੀ ਚਿੱਤ ਹੋਈ। ਭਈ ਜੀਤ ਮੇਰੀ ਕਿਰਪਾ ਕਾਲ ਕੇਰੀ,
ਰਣੰ ਜੀਤ ਆਏ ਜੈਨ ਗੀਤ ਗਾਏ। ਪੰਗਾਣੀ ਦੀ ਜੰਗ ਵਿੱਚ ਗੁਰੂ ਜੀ ਦੀ ਭੂਆ ਦੇ ਦੋ ਪੁੱਤਰ, ਪੀਰ ਬੁੱਧੂ ਸ਼ਾਹ ਦੇ ਦੋ ਬੇਟੇ ਤੇ ਇੱਕ ਭਰਾ ਅਤੇ ਅਨੇਕਾਂ ਸਿੱਖ ਦੁਸ਼ਮਣਾਂ ਦੇ ਆਹੂ ਲਾਉਂਦਿਆਂ ਸ਼ਹੀਦੀਆਂ ਪ੍ਰਾਪਤ ਕਰ ਗਏ ਸਨ। ਸੰਗਤ ਜੀ, ਅਸੀਂ ਇਹ ਸਾਰੀ ਜਾਣਕਾਰੀ ਪ੍ਰਿੰਸੀਪਲ ਸਤਬੀਰ ਸਿੰਘ ਦੀ ਪੁਸਤਕ ਜੰਗਾਂ ਗੁਰੂ ਪਾਤਸ਼ਾਹ ਦੇ ਆਧਾਰ ਤੇ ਸਾਂਝੀ ਕੀਤੀ ਹੈ। ਵਾਹਿਗੁਰੂ।